205 ग्रंथ पुरातन उन्हां च एक बाबा हरदास वाली सुनहरी पोथी, उन्हां च दो दशम ग्रंथ दीआं पुरातन बेड़ा, उन्हां च दो जन्म साखियां दे असल खरड़े, उन्हां दे विच 28 हुक्मनामे गुरु साहिबां दे। अज वो फोटो स्टेट चुकी फिरदे या है जी हुक्मनामे, वो असल कित्थे गए? जिन्हां ने जंगां दे विच अपने खून पसीना एक कीता गुरु साहब दे नाल, उन्हां ने शाहियां बना बना के पुरातन ग्रंथ लिखे। वो 205 ग्रंथ साड़ी कमेटी ने किसी एजेंसी नूं दित्ते आ, ये अज जवाब नहीं दे रहे। हाई कोर्ट ने जवाब मंगे आ, ये प्रधान झूठ बोल के आ गया कि इत्थे किते होणगे। असीं अपने मैंबरां दी कमेटी बनाई पे सानूं दर्शन कराओ जिथे हैगे ने, ये मिलने उदो जो असीं पुलिस रिपोर्ट लिखावांगे। जिन्हां ने लै ने उन्हां दे नाल लिखावांगे कि इन्हां ने हासिल कीते ने। इस प्रधान ने, इस सकत्तर ने इत्थे प्रबंधक कमेटी दे चार्ज विच लै ने। जदों उन्हां नूं थाने बुला के पुछणगे फिर दसणगे कित्थे गए। अज देखो ना, जिहड़ी साडे बजुर्गां ने पार्टी बनाई, जिहड़ी पार्टी ने जमीना कुर करवाईयां, शहीदियां प्राप्त कीतियां, सानू प्रबंधक कमेटी बना के दित्ती, उत्ते काबज होण वाले धर्म दी पौड़ी ला के सत्ता दा वी सुख लै गए। ना उहना अकाली दल दे पल्ले फक्का रहिण दित्ता, ना अकाल तख्त दे पल्ले फक्का रहिण दित्ता, ना कमेटी रहिण दित्ती। अज देखो ना, जिहड़ी साडे बजुर्गां ने पार्टी बनाई, जिहड़ी पार्टी ने जमीना कुर करवाईयां, शहीदियां प्राप्त कीतियां, सानू प्रबंधक कमेटी बना के दित्ती, उत्ते काबज होण वाले धर्म दी पौड़ी ला के सत्ता दा वी सुख लै गए। ना उहना अकाली दल दे पल्ले फक्का रहिण दित्ता, ना अकाल तख्त दे पल्ले फक्का रहिण दित्ता, ना कमेटी रहिण दित्ती। अज जो हाल है तुहाडे सामने है, साडे पुरातन ग्रंथ पुरातन सिखां ने जिन्हां ने देग चलाई, तेग वाही ते वरता के छकिया, जिन्हां ने जंगां दे विच अपने खून पसीना एक कीता गुरु साहब दे नाल, उन्हां ने शाहियां बना बना के पुरातन ग्रंथ लिखे। वो 205 ग्रंथ साड़ी कमेटी ने किसी एजेंसी नूं दित्ते आ, ये अज जवाब नहीं दे रहे। हाई कोर्ट ने जवाब मंगे आ, ये प्रधान झूठ बोल के आ गया कि इत्थे किते होणगे। असीं अपने मैंबरां दी कमेटी बनाई पे सानूं दर्शन कराओ जिथे हैगे ने। खालसा जी, ये छापे दीआं बीड़ां च गलतियां आ रहियां, ये तुहाडा बहुत जिम्मेवारी वाला मुद्दा, जिम्मेवारी नाल समझण दा ते इहनूं सुलझाउण दा मुद्दा। इहदे विच हजारां गिणतियां ने, हजारां जिहड़े पाठी ने, जिहड़े अमृतधारी सिंह पाठी ने, उहनां नूं पता कि आ रहियां ने, ते जदों अगला एडिशन आउंदा उदों होर हो जांदियां ने। छापे च हुंदियां ने गैर कुदरती, क्योंकि जिहड़े छापे दीआं बीड़ियां बणाउंदे ने, संचे बणाउंदे ने, उहनां दे हत्थों हो जांदियां ने, पर इहनां नूं कढ़न दा उदम अज तक नहीं होया। हुण इहनां नूं आपां दूर करना होवे ते अगवाई किहड़े ग्रंथ दी लवांगे? पुरातन ग्रंथ 205 ग्रंथ जिहड़े साडे रैफरेंस लाइब्रेरी दे विच सुशोभित सी, जिन्हां नूं पहलां दिल्ली सरकार लै गई ते फिर वापस कर गई। ਜਦੋਂ ਵਾਪਸ ਕੀਤੇ ਉਹਨਾਂ ਦੇ ਇਹਨਾਂ ਦੇ ਜਿਹੜੇ ਜ਼ਿੰਮੇਵਾਰ ਆਗੂ ਸੀਗੇ ਉਹਨਾਂ ਨੂੰ ਕੀਤੇ, ਉਹਦੇ ਤੇ ਦਲਮੇਗ ਸਿੰਘ ਦੇ ਸੈਨ ਨੇ, ਐਸ 71 ਕਲਕੱਤੇ ਦੇ ਸੈਨ ਨੇ, ਜੋਗਿੰਦਰ ਸਿੰਘ ਤਲਵਾੜਾ ਦੇ ਸੈਨ ਨੇ, ਕਲਵੰਤ ਸਿੰਘ ਰੰਧਾਵਾ ਦੇ ਸੈਨ ਨੇ, ਇੱਕ ਉਹ ਜਿਹੜਾ ਆਪਣੇ ਆਪ ਨੂੰ ਬੜਾ ਹਿਸਟੋਰੀਕਲ ਹਿਸਟੋਰੀਅਨ ਬਣਿਆ ਫਿਰਦਾ ਦਲਗੀਰ, ਉਹਦੇ ਸੈਨ ਨੇ, ਉਹ ਜਿਹੜੇ ਸੈਨ ਲੈ ਕੇ ਸਮਾਨ ਲਿਆ ਉਹ ਰੱਖਿਆ ਗਿਆ ਰੈਫਰੈਂਸ ਲਾਇਬ੍ਰੇਰੀ, ਗੁਰੂ ਰਾਮਦਾਸ ਰੈਫਰੈਂਸ ਲਾਇਬ੍ਰੇਰੀ ਚ 205 ਗ੍ਰੰਥ ਪੁਰਾਤਨ, ਉਹਨਾਂ ਚ ਇੱਕ ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ, ਉਹਨਾਂ ਚ ਦੋ ਦਸਮ ਗ੍ਰੰਥ ਦੀਆਂ ਪੁਰਾਤਨ ਬੇੜਾਂ, ਉਹਨਾਂ ਚ ਦੋ ਜਨਮ ਸਾਖੀਆਂ ਦੇ ਅਸਲ ਖਰੜੇ, ਉਹਨਾਂ ਦੇ ਵਿੱਚ 28 ਹੁਕਮਨਾਮੇ ਗੁਰੂ ਸਾਹਿਬਾਂ ਦੇ। ਅੱਜ ਉਹ ਫੋਟੋ ਸਟੇਟ ਚੁੱਕੀ ਫਿਰਦੇ ਜੀ ਆ ਹੈ ਜੀ ਹੁਕਮਨਾਮੇ, ਉਹ ਅਸਲ ਕਿੱਥੇ ਗਏ? ਅਸਲ ਗ੍ਰੰਥ ਕਿੱਥੇ ਗਏ? ਅਸਲ ਗ੍ਰੰਥ ਦੀ ਕਾਪੀ ਵੀ ਹੈ ਨਹੀਂ ਤੁਹਾਡੇ ਕੋਲ, ਪਰ ਜਿਨ੍ਹਾਂ ਨੂੰ ਤੁਸੀਂ ਦਿੱਤੀ ਹੈ ਉਹਨਾਂ ਵੀ ਕਿਸੇ ਮਕਸਦ ਲਈ ਲਈ ਹੈ ਤੇ ਤੁਸੀਂ ਵੀ ਕਿਸੇ ਮਕਸਦ ਲਈ ਦਿੱਤੀ ਹੈ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਾਵਟ ਹੋਊਗੀ ਜੇ ਇਹ ਗ੍ਰੰਥ ਸਾਨੂੰ ਨਾ ਮਿਲੇ। ਇਹ ਮਿਲਣੇ ਉਦੋਂ ਜਦੋਂ ਅਸੀਂ ਪੁਲਿਸ ਰਿਪੋਰਟ ਲਿਖਾਵਾਂਗੇ, ਜਿਨ੍ਹਾਂ ਨੇ ਲੈ ਨੇ ਉਹਨਾਂ ਦੇ ਨਾਂ ਲਿਖਾਵਾਂਗੇ ਕਿ ਇਹਨਾਂ ਨੇ ਹਾਸਲ ਕੀਤੇ ਨੇ।
ਐਸ ਪ੍ਰਧਾਨ ਨੇ ਐਸ ਸਕੱਤਰ ਨੇ ਇੱਥੇ ਪ੍ਰਬੰਧਕ ਕਮੇਟੀ ਦੇ ਚਾਰਜ ਵਿੱਚ ਲਏ ਨੇ ਜਦੋਂ ਉਹਨਾਂ ਨੂੰ ਥਾਣੇ ਬੁਲਾ ਕੇ ਪੁੱਛਣਗੇ ਫਿਰ ਦੱਸਣਗੇ ਕਿੱਥੇ ਗਏ ਇਹ ਮੇਰਾ ਯਕੀਨ ਆ ਭਾਵੇਂ ਕਿਸੇ ਦੇਸ਼ ਦੇ ਵਿੱਚ ਗਏ ਹੋਣ 100 ਸਾਲ ਤੋਂ ਪੁਰਾਣਾ ਗ੍ਰੰਥ ਜਿਹੜਾ ਉਹ ਸਾਨੂੰ ਇੱਕ ਕਿਤੋਂ ਵੀ ਰੋਕ ਨਹੀਂ ਸਕਦੇ ਸਾਨੂੰ ਸਰਕਾਰ ਦੀ ਜੋ ਪਹਿਲੀ ਜ਼ਿੰਮੇਵਾਰੀ ਲੈ ਕੇ ਦੇਣੀ ਉਹ ਲੈ ਕੇ ਉਦੋਂ ਦੋਗੀ ਜਦੋਂ ਤੁਸੀਂ ਰਿਪੋਰਟ ਲਗਾਓਗੇ ਰਿਪੋਰਟ ਇਹ ਲਿਖਦੇ ਨਹੀਂ ਲਿਖਾਉਂਦੇ ਨਹੀਂ ਅੱਜ ਦੇਖੋ ਨਾ ਜਿਹੜੀ ਸਾਡੇ ਬਜ਼ੁਰਗਾਂ ਨੇ ਪਾਰਟੀ ਬਣਾਈ ਜਿਹੜੀ ਪਾਰਟੀ ਨੇ ਜ਼ਮੀਨਾਂ ਕੁਰ ਕਰਵਾਈਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਨੂੰ ਪ੍ਰਬੰਧਕ ਕਮੇਟੀ ਬਣਾ ਕੇ ਦਿੱਤੀ ਉੱਤੇ ਕਾਬਜ ਹੋਣ ਵਾਲੇ ਧਰਮ ਦੀ ਪੌੜੀ ਲਾ ਕੇ ਸਤਾ ਦਾ ਵੀ ਸੁੱਖ ਲੈ ਗਏ ਨਾ ਉਹਨਾਂ ਅਕਾਲੀ ਦਲ ਦੇ ਪੱਲੇ ਫੱਕਾ ਰਹਿਣ ਦਿੱਤਾ ਨਾ ਅਕਾਲ ਤਖਤ ਦੇ ਪੱਲੇ ਫੱਕਾ ਰਹਿਣ ਦਿੱਤਾ ਨਾ ਕਮੇਟੀ ਰਹਿਣ ਦਿੱਤੀ ਅੱਜ ਜੋ ਹਾਲ ਹੈ ਤੁਹਾਡੇ ਸਾਹਮਣੇ ਹੈ ਸਾਡੇ ਪ੍ਰਾਤਨ ਗ੍ਰੰਥ ਪ੍ਰਾਤਨ ਸਿੱਖਾਂ ਨੇ ਜਿਨ੍ਹਾਂ ਨੇ ਦੇਗ ਚਲਾਈ ਤੇਗ ਵਾਹੀ ਤੇ ਵਰਤਾ ਕੇ ਛਕਿਆ ਜਿਨ੍ਹਾਂ ਨੇ ਜੰਗਾਂ ਦੇ ਵਿੱਚ ਆਪਣੇ खून पसीना एक किया गुरु साहब के नाल उन्होंने शाइयां बना बना के पुरातन ग्रंथ लिखे वो 205 ग्रंथ साड़ी कमेटी ने किसी एजेंसी नूं दित्ते है ये अज जवाब नहीं दे रहे हाई कोर्ट ने जवाब मंगे ये प्रधान झूठ बोल के आ गया कि इत्थे किते होणगे असीं अपने मैंबरां की कमेटी बनाई पर सानूं दर्शन कराओ जिथे हैगे ने खालसा जी ये छापे दीआं बीणां च गलतियां आ रही ये तुहाडा बहुत जिम्मेवारी वाला मुद्दा जिम्मेवारी नाल समझण दा ते इहनूं सुलझाउण दा मुद्दा इहदे विच हजारां गिणतियां ने हजारां जिहड़े पाठी ने जिहड़े अमृतधारी सिंह पाठी ने उहनां नूं पता कि आ रहियां ने ते जदों अगला एडिशन आउंदा उदों होर हो जांदियां ने छापे च हुंदियां ने गैर कुदरती क्योंकि ਜਿਹੜੇ ਛਾਪੇ ਦੀਆਂ ਬੀੜੀਆਂ ਬਣਾਉਂਦੇ ਨੇ ਸੰਚੇ ਬਣਾਉਂਦੇ ਨੇ ਉਹਨਾਂ ਦੇ ਹੱਥੋਂ ਹੋ ਜਾਂਦੀਆਂ ਨੇ ਪਰ ਇਹਨਾਂ ਨੂੰ ਕੱਢਣ ਦਾ ਉਦਮ ਅਜ ਤੱਕ ਨਹੀਂ ਹੋਇਆ ਹੁਣ ਇਹਨਾਂ ਨੂੰ ਆਪਾਂ ਦੂਰ ਕਰਨਾ ਹੋਵੇ ਤੇ ਅਗਵਾਈ ਕਿਹੜੇ ਗ੍ਰੰਥ ਦੀ ਲਵਾਂਗੇ ਪ੍ਰਾਤਨ ਗ੍ਰੰਥ 205 ਗ੍ਰੰਥ ਜਿਹੜੇ ਸਾਡੇ ਰੈਫਰੈਂਸ ਲਾਇਬ੍ਰੇਰੀ ਦੇ ਵਿੱਚ ਸ਼ਿਸ਼ੋਭਤ ਸੀ ਜਿਨ੍ਹਾਂ ਨੂੰ ਪਹਿਲਾਂ ਦਿੱਲੀ ਸਰਕਾਰ ਲੈ ਗਈ ਤੇ ਫਿਰ ਵਾਪਸ ਕਰ ਗਈ ਜਦੋਂ ਵਾਪਸ ਕੀਤੇ ਉਹਨਾਂ ਦੇ ਇਹਨਾਂ ਦੇ ਜਿਹੜੇ ਜ਼ਿੰਮੇਵਾਰ ਆਗੂ ਸੀਗੇ ਉਹਨਾਂ ਨੂੰ ਕੀਤੇ ਉਹਦੇ ਤੇ ਦਲਮੇਗ ਸਿੰਘ ਦੇ ਸੈਨ ਨੇ ਐਸ ਸਕੱਤਰ ਕਲਕੱਤੇ ਦੇ ਸੈਨ ਨੇ ਜੋਗਿੰਦਰ ਸਿੰਘ ਤਲਵਾੜਾ ਦੇ ਸੈਨ ਨੇ ਕਲਵੰਤ ਸਿੰਘ ਰੰਧਾਵਾ ਦੇ ਸੈਨ ਨੇ ਇੱਕ ਉਹ ਜਿਹੜਾ ਆਪਣੇ ਆਪ ਨੂੰ ਬੜਾ ਹਿਸਟੋਰੀਅਨ ਬਣਿਆ ਫਿਰਦਾ ਦਲਗੀਰ ਉਹਦੇ ਸੈਨ ਨੇ ਉਹ ਜਿਹੜੇ ਸੈਨ ਲੈ ਕੇ ਸਮਾਨ ਲਿਆ ਉਹ ਰੱਖਿਆ ਗਿਆ ਰੈਫਰੈਂਸ ਲਾਇਬ੍ਰੇਰੀ ਗੁਰੂ ਰਾਮਦਾਸ ਰੈਫਰੈਂਸ ਲਾਇਬ੍ਰੇਰੀ ਚ 205 ਗ੍ਰੰਥ ਪ੍ਰਾਤਨ ਉਹਨਾਂ ਚ ਇੱਕ ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ ਉਹਨਾਂ ਚ ਦੋ ਦਸਮ ਗ੍ਰੰਥ ਦੀਆਂ ਪ੍ਰਾਤਨ ਬੀੜਾਂ ਉਹਨਾਂ ਚ ਦੋ ਜਨਮ ਸਾਖੀਆਂ ਦੇ ਅਸਲ ਖਰੜੇ ਉਹਨਾਂ ਦੇ ਵਿੱਚ 28 ਹੁਕਮਨਾਮੇ ਗੁਰੂ ਸਾਹਿਬਾਂ ਦੇ ਅੱਜ ਉਹ ਫੋਟੋ ਸਟੇਟ ਚੁੱਕੀ ਫਿਰਦੇ ਜੀ ਆਹ ਹੈਗੇ ਆ ਜੀ ਹੁਕਮਨਾਮੇ ਉਹ ਅਸਲ ਕਿੱਥੇ ਗਏ ਅਸਲ ਗ੍ਰੰਥ ਕਿੱਥੇ ਗਏ ਅਸਲ ਗ੍ਰੰਥ ਦੀ ਕਾਪੀ ਵੀ ਹੈ ਨਹੀਂ ਤੁਹਾਡੇ ਕੋਲ ਪਰ ਜਿਨ੍ਹਾਂ ਨੂੰ ਤੁਸੀਂ ਦਿੱਤੀ ਹੈ ਉਹਨਾਂ ਵੀ ਕਿਸੇ ਮਕਸਦ ਲਈ ਲਈ ਹੈ ਤੇ ਤੁਸੀਂ ਵੀ ਕਿਸੇ ਮਕਸਦ ਲਈ ਦਿੱਤੀ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਾਵਟ ਹੋਊਗੀ ਜੇ ਇਹ ਗ੍ਰੰਥ ਸਾਨੂੰ ਨਾ ਮਿਲੇ ਤੇ ਇਹ ਮਿਲਣੇ ਉਦੋਂ ਜਦੋਂ ਅਸੀਂ ਪੁਲਿਸ ਰਿਪੋਰਟ ਲਿਖਾਵਾਂਗੇ ਜਿਨ੍ਹਾਂ ਨੇ ਲਏ ਨੇ ਉਹਨਾਂ ਦੇ ਨਾਂ ਲਿਖਾਵਾਂਗੇ ਕਿ ਇਹਨਾਂ ਨੇ ਹਾਸਲ ਕੀਤੇ ਨੇ ਐਸ ਪ੍ਰਧਾਨ ਨੇ ਐਸ ਸਕੱਤਰ ਨੇ ਇੱਥੇ ਪ੍ਰਬੰਧਕ ਕਮੇਟੀ ਦੇ ਚਾਰਜ ਵਿੱਚ ਲਏ ਨੇ ਜਦੋਂ ਉਹਨਾਂ ਨੂੰ ਥਾਣੇ ਬੁਲਾ ਕੇ ਪੁੱਛਣਗੇ ਫਿਰ ਦੱਸਣਗੇ ਕਿੱਥੇ ਗਏ ਇਹ ਮੇਰਾ ਯਕੀਨ ਆ ਭਾਵੇਂ ਕਿਸੇ ਦੇਸ਼ ਦੇ ਵਿੱਚ ਗਏ ਹੋਣ 100 ਸਾਲ ਤੋਂ ਪੁਰਾਣਾ ਗ੍ਰੰਥ ਜਿਹੜਾ ਉਹ ਸਾਨੂੰ ਇੱਕ ਕਿਤੋਂ ਵੀ ਰੋਕ ਨਹੀਂ ਸਕਦੇ ਸਾਨੂੰ ਸਰਕਾਰ ਦੀ ਜੋ ਪਹਿਲੀ ਜ਼ਿੰਮੇਵਾਰੀ ਲੈ ਕੇ ਦੇਣੀ ਉਹ ਲੈ ਕੇ ਉਦੋਂ ਦੋਗੀ ਜਦੋਂ ਤੁਸੀਂ ਰਿਪੋਰਟ ਲਗਾਓਗੇ ਰਿਪੋਰਟ ਇਹ ਲਿਖਦੇ ਨਹੀਂ ਲਿਖਾਉਂਦੇ ਨਹੀਂ